ਰਾਜਦੇ ਦੀ ਬੇਟੇ 50 ਸਾਲ ਦੀ ਬੈਠੀ ਹੈ 50 ਸਾਲ ਦੇ ਬੇਟੇ ਜਦੋਂ ਉਹ ਕਹਿੰਦਾ ਤੁਸੀਂ ਗਾਂ ਬੱਚੇ ਨੂੰ ਕਿਹਾ ਵੀ ਇਹਨਾਂ ਮੰਬਰ ਦੇ ਅੰਦਰੋਂ ਬਾਹਰ ਨਹੀਂ ਆ ਤਾਂ ਗਲਤੀ ਹੈਗੀ ਸਰ दूसरी कागजा भी ज्यादा बिलकुल चलो बंद प्रवानी तो है नजायजी तो सारे पता पुल इधर बनाने लगे प्रधान भी हो मार्केट दे जी एमसी तो तुसी हैगे हो ਤੁਸੀਂ ਪ੍ਰਧਾਨ ਵੀ ਹੋ ਮਾਰਕੀਟ ਦੇ ਜਿੰਨੇ ਦੁਕਾਨਦਾਰ ਕਹਿੰਦੇ ਕਿ ਸੋਨਕਰ ਸਾਹਿਬ ਐਮਸੀ ਨੇ ਤੁਸੀਂ ਇੱਥੇ ਇਹ ਦੇਖੋ ਕਿ ਇੱਥੇ ਬਕਾਇਦਾ ਬਿਜਲੀ ਦੇ ਇਹਨਾਂ ਕੋਲ ਕਿਸੇ ਕੋਲ ਕਨੈਕਸ਼ਨ ਹੈਗੇ ਨੇ ਜੀ ਲਾਈਟਾਂ ਜਗਦੀਆਂ ਪਈਆਂ ਇਹ ਲਾਈਟਾਂ ਕਿੱਥੋਂ ਆ ਰਹੀਆਂ ਇਹਦਾ ਮਤਲਬ ਬਿਜਲੀ ਵਿਭਾਗ ਦੀ ਵੀ ਲਾਪਰਵਾਹੀ ਹੈ ਜੀ ਜੇ ਐਕਸ਼ਨ ਹੋਊਗਾ ਤੇ ਬਿਜਲੀ ਵਿਭਾਗ ਨੂੰ ਵੀ ਸਰ ਹਾਂਜੀ ਹਰ ਇੱਕ ਦੇ ਉੱਤੇ ਕੋਈ ਇਹ ਨਹੀਂ ਹੈ ਐਲ ਈ ਡੀ ਲਾਈਟਾਂ ਵਗੈਰਾ ਲੱਗੀਆਂ ਹੋਈਆਂ ਵਾ ਤੁਸੀਂ ਪ੍ਰਧਾਨ ਹੋ ਤੁਸੀਂ ਕੌਂਸਲਰ ਵੀ ਹੋ ਸ਼ਹਿਰ ਦੇ ਮੋਹਤਵਰ ਵਿਅਕਤੀ ਹੋ ਤੁਹਾਡਾ ਵੀ ਫਰਜ਼ ਬਣਦਾ ਇੱਕ ਡਿਊਟੀ ਬਣਦੀ ਕਿ ਅਧਿਕਾਰੀਆਂ ਤੋਂ ਇਲਾਵਾ ਆਪਾਂ ਵੀ ਇਹਨਾਂ ਨੂੰ ਗਾਈਡ ਕਰੀਏ ਕਿ ਪ੍ਰਧਾਨ ਹੋਣ ਦੇ ਨਾਤੇ ਕਿ ਨਹੀਂ ਆਹ ਜਿਹੜੇ ਬਿਜਲੀ ਦੇ ਆ ਹੈਗੇ ਆ ਜਾਂ ਤੁਸੀਂ ਅੱਗੇ ਦੀ ਅੱਗੇ ਆਈ ਜਾਂਦੇ ਹੋ ਹੁਣ ਇਹਨਾਂ ਦੇ ਅੱਗੇ ਜਿਹੜੇ ਵਹੀਕਲ ਇਹਨਾਂ ਦੇ ਕੋਲ ਗਾਹਕ ਆਣਾ ਉਹਨੇ ਵਹੀਕਲ ਕਿੱਥੇ ਲਾਣੇ ਆ ਜੀ ਬਿਲਕੁਲ ਸਹੀ ਕਹਿ ਰਹੇ ਇਹਨਾਂ ਦੇ ਵੀ ਆ ਜਾਣੇ ਪਰਲੀ ਸਾਈਡ ਵਾਲਿਆਂ ਦੇ ਵੀ ਆ ਜਾਣੇ ਜਿਹੜਾ ਲੰਘਣ ਵਾਲਾ ਬੰਦਾ ਉਹਦੇ ਕਰਕੇ ਲੜਾਈਆਂ ਹੁੰਦੀਆਂ ਸ਼ਾਮ ਨੂੰ ਇੱਥੇ ਹੁੰਦੀਆਂ ਸਰ ਹੁਣ ਇਹ ਦੱਸੋ ਵੀ ਬਿਜਲੀ ਵਾਲੇ ਜਿਹੜੇ ਇਹਦਾ ਦੋਸ਼ ਆਪਾਂ ਬਿਜਲੀ ਵਾਲਿਆਂ ਸਿਰ ਮੜੀਏ ਕਿ ਕਿਹਦੇ ਸਿਰ ਮੜੀਏ ਜੀ ਉੱਥੇ ਬੱਤੀ ਦੇ ਕਨੈਕਸ਼ਨ ਵੀ ਲੱਗੇ ਹੋਏ ਆ ਜੀ ਟ੍ਰੈਫਿਕ ਵਾਲਿਆਂ ਸਿਰ ਵੀ ਲੱਗਣਾ ਚਾਹੀਦਾ ਜਿਹੜੇ ਇੱਥੇ ਆ ਕੇ ਚਲਾਨ ਨਹੀਂ ਕਰਦੇ ਸਾਰੀ ਚੀਜ਼ ਆਪਾਂ ਨਗਰ ਨਿਗਮ ਸਿਰ ਨਹੀਂ ਪਾ ਸਕਦੇ ਜੀ ਨਹੀਂ ਮੈਂ ਤਾਂ ਮੰਨਦਾ ਨਹੀਂ ਜੀ ਹਾਂਜੀ ਆਪਣਾ ਵੀ ਕਿਹਾ ਫਾਲਟ ਕਹਿੰਦੇ ਇਹਦਾ ਮੈਂ ਕਿਹਾ ਆਪਾਂ ਕਹਿੰਦੇ ਜੋ ਵੀ ਕਰ ਰਹੇ ਹਾਂ 30 ਫੁੱਟ ਦਾ ਨਜਾਇਜ਼ ਕਬਜ਼ਾ ਦੇਖਿਆ ਤੁਸੀਂ ਕੋਈ 30 ਫੁੱਟ ਦਾ ਨਜਾਇਜ਼ ਕਬਜ਼ਾ ਦੇਖਿਆ ਤੁਸੀਂ ਕੋਈ 20 ਤੋਂ 30 ਫੁੱਟ ਦੇ ਨਜਾਇਜ਼ ਕਬਜ਼ੇ ਆਪਾਂ ਇੱਥੇ ਹੁਣੇ ਰੱਖ ਲੈਨੇ ਬੀਤਾ ਜੀ ਹੋ ਜੂਗਾ ਸਰ ਹਾਂਜੀ ਇਹਦਾ ਹੋ ਜੂਗਾ ਅਜਾ ਬਹਿ ਕੇ ਅਫਸਰ ਨੇ ਕਹਿਤਾ ਆਪਾਂ ਓਕੇ ਕਰ ਲਈ ਗੱਲ सारा बिजली डिपार्ट वालों उधरों तां चोर ट्रैफिक वालों तां चोर नगर निगम वालों तां चोर किनू किनू केड़े महकमे की गलती किनू किनू भरपाई करोगे एक प्रधान है आपां प्रधान का फर्ज यह भी हुंदा ना कि जे अपना कोई बंदा गैर कानूनी काम करदा आपां उहनूं भी रोकीए सारे कहते सर किसे पर आप देखिए ना घटो घट आह देखो एल ई डी लाइटा पखे ए सी ਘੱਟੋ ਘੱਟ ਜੇ ਤੁਸੀਂ ਕੰਮ ਕਰਨਾ ਤਰੀਕੇ ਨਾਲ ਤਾਂ ਕਰੋ ਵੀ ਅਗਲਾ ਦੇਖਣ ਵਾਲਾ ਅਫਸਰ ਵੀ ਕਹੋ ਯਾਰ ਜੈਨੂ ਆਣਾ ਤੁਹਾਡੇ ਸਰ ਉਹਨੂੰ ਵੀ ਪੈ ਚੱਲ ਜਾਂਦਾ 200% ਵੀ ਚੱਲ ਸਕਦਾ ਪ੍ਰਧਾਨ ਜੀ ਤੁਸੀਂ ਇਹਦਾ ਨਾ ਅਸੀਂ ਤੁਹਾਨੂੰ ਅੱਜ ਵੀ ਬੇਨਤੀ ਕਰਕੇ ਨਹੀਂ ਨਹੀਂ ਬੇਨਤੀ ਨਹੀਂ ਮੈਂ ਇੱਦਾਂ ਨਹੀਂ ਯਾਰ ਆਵੇਂ ਨਾ ਚਾਰ ਵਜੇ ਮੈਂ ਤੇ ਬੰਦੇ ਤੁਹਾਨੂੰ ਬੇਨਤੀ ਕਰਦੇ ਆ ਸਾਡਾ ਬੇਨਤੀ